ਰੱਖ ਦੀ ਅੱਖ ਵਰਾਰੀ ਦੇ ਕਾਮੜੀ ਬਹੁਤ ਚੰਗਾ ਸੀ ਗ੍ਰੈਫਿਕ ਕੋਗੀ ਨੇ ਬਹੁਤ ਚੰਗਾ ਕੀਤਾ ਹੈ ਰੋਲ ਗਿੱਪੀ ਦਾ ਵੀ ਰੋਲ ਸੀ ਓਮ ਪੁਰੀ ਦਾ ਵੀ ਰੋਲ ਸੀ ਅਤੇ ਅਕਸ਼ ਕੁਮਾਰ ਦਾ ਡੈਬਿਟ ਫਿਲਮ ਸੀ ਪੰਜਾਬੀ 'ਚ ਹਾਂਜੀ ਵੀਰ ਜੀ ਤੁਸੀਂ ਮੂਵੀ ਬਾਰੇ ਕੀ ਕਹਿਣਾ ਚਾਹੋਗੇ ਭਾਅ ਜੀ ਬਹੁਤ ਵਧੀਆ ਲੱਗੀ ਵੀ ਆਈ ਸ਼ਰਮਾ ਦਾ ਰੋਲ ਬਹੁਤ ਸਾਨੂੰ ਨਾਈਸ ਲੱਗਾ ਬਹੁਤ ਹੈਪੀ ਬਹੁਤ ਇੰਜੋਏ ਆਇਆ ਸਾਨੂੰ ਹਾਂਜੀ ਭੈਣ ਜੀ ਤੁਹਾਨੂੰ ਕਿੱਦਾਂ ਲੱਗੀ ਮੂਵੀ ਹਾਂਜੀ ਵੀਰ ਜੀ ਮੂਵੀ ਤਾਂ ਬਹੁਤ ਜ਼ਿਆਦਾ ਸੋਹਣੀ ਸੀ ਬਾਹਲੀ ਵਧੀਆ ਆਈ ਇੱਦਾਂ ਦੀ ਮੂਵੀ ਦੇਖੀ ਨਹੀਂ ਕਦੀ ਵੀਰ ਜੀ ਦੱਸੋ ਤੁਹਾਨੂੰ ਮੂਵੀ ਕਿੱਦਾਂ ਲੱਗੀ ਦੇਖੋ ਜੀ ਕੈਰੀ ਔਨ ਜੱਟਾ ਤੋਂ ਬਾਅਦ ਇਹ ਬਹੁਤ ਵਧੀਆ ਨੈਕਸਟ ਮੂਵੀ ਇਹਨਾਂ ਦੀ ਹੈ ਦੇਖਣੀ ਚਾਹੀਦੀ ਹੈ ਜ਼ਰੂਰ ਦੇਖੋ ਭਾਅ ਜੀ ਬਹੁਤ ਵਧੀਆ ਮੂਵੀ ਆ ਜੀ ਘੁੱਗੀ ਰਿਐਕਟਿੰਗ ਗਿੱਪੀ ਭਾਅ ਜੀ ਰਿਐਕਟਿੰਗ ਆਪਣੇ ਅਕਸ਼ ਕੁਮਾਰ ਭਾਅ ਜੀ ਰਿਐਕਟਿੰਗ ਬਸ ਵੀ ਢਿੱਡ ਦੋਹਣ ਲੱਗ ਗਈ ਹੱਸ ਹੱਸ ਕੇ ਇੰਨਾ ਹਾਸਾ ਕਢਾ ਰਹੇ ਨੇ ਗਿੱਪੀ ਗਰੇਵਾਲ ਬਹੁਤ ਵਧੀਆ ਭਾਅ ਜੀ ਬਹੁਤ ਵਧੀਆ ਮੂਵੀ ਗਿੱਪੀ ਗਰੇਵਾਲ ਅਤੇ ਘੁੱਗੀ ਰਿਐਕਟਿੰਗ ਵਧੀਆ ਜੀ ਬਹੁਤ ਵਧੀਆ ਲੱਗੀ ਗੁਰਪ੍ਰੀਤ ਘੁੱਗੀ ਗੁਰਪ੍ਰੀਤ ਘੁੱਗੀ ਤੋਂ ਬਿਨਾਂ ਫਿਲਮ ਕੁਛ ਬਹੁਤ ਵਧੀਆ ਜੀ ਬਹੁਤ ਵਧੀਆ ਇਟਸ ਨਾਈਸ ਮੂਵੀ ਇਟਸ ਪ੍ਰੀਟੀ ਫਨੀ ਬਹੁਤ ਵਧੀਆ ਮੂਵੀ ਸੀ ਬਹੁਤ ਹੀ ਫਨ ਸੀ ਡਾਇਲੋਗ ਡਿਲੀਵਰੀ ਤਾਂ ਗੁਰਪ੍ਰੀਤ ਘੁੱਗੀ ਤੋਂ ਵਧੀਆ ਕੁਛ ਹੋਰ ਹੋ ਹੀ ਨਹੀਂ ਸਕਦਾ ਇਹ ਬਹੁਤ ਸੋਹਣੀ ਸੀ ਜਿੰਨੀ ਤੇਰੀ ਪ੍ਰੈਕਟਿਸ ਹੋ ਗਈ ਹੈ ਨਾ ਖਾਣ ਦੀ ਤੂੰ ਦੰਦਾਂ ਨਾਲ ਸਰੀਆ ਮੋੜਨ ਦੀ ਆਈਟਮ ਲਾ ਕੇ ਮੋਟੀਏ ਮੈਂ ਨਹੀਂ ਚੱਕਣਾ ਸਿਰਾ ਮੇਰੇ ਮਾਤਾ ਨਿਕਲੀ ਹੋਈ ਆ ਔਰ ਤੇਰੇ ਮਾਤਾ ਨਿਕਲੀ ਹੋਈ ਹੈ ਇੱਥੇ ਦੋ ਦੋ ਪਿਤਾ ਨਿਕਲੇ ਹੋਏ ਨੇ ਕੀ ਹੋਇਆ ਸੀ ਉਹਨਾਂ ਨੂੰ ਮੰਮੀ ਜੀ ਦਾ ਕਤਲ ਹੋ ਗਿਆ ਸੀ ਜੀ ਤੇ ਡੈਡੀ ਉਹਨਾਂ ਨੂੰ ਫਿਰ ਫਾਂਸੀ ਹੋ ਗਈ ਬਾਰੀ ਭੈਣ ਤੋਂ ਮੰਗੀ ਸੀ ਦੇ ਭਰਾ ਗਿਆ ਉਹ ਜਗ੍ਹਾ ਖਾਲੀ ਕਰੋ ਮੈਂ ਬੇਹੋਸ਼ ਹੋ ਕੇ ਡਿੱਗਣਾ ਹੈ ਹੁਣ ਇਹਨਾਂ ਦੇ ਡਿੱਗਣ ਵਾਸਤੇ ਬਰਾਂਡਾ ਪਾ ਦਈਏ ਬਹੁਤ ਵਧੀਆ ਬਹੁਤ ਵਧੀਆ ਐਕਟਿੰਗ ਕੀਤੀ ਵਧੀਆ ਲੱਗੀ ਹਾਂ ਗਿੱਪੀ ਗਰੇਵਾਲ ਆਲ ਦਾ ਬੈਸਟ ਮੂਵੀ ਬਹੁਤ ਗੁੱਡ ਵਧੀਆ ਮੂਵੀ ਬਹੁਤ ਸੋਹਣੀ ਸੀ ਜੀ ਐਕਟਿੰਗ ਵਾਸ ਰੀਲੀ ਗੁੱਡ ਐਂਡ ਇਟ ਵਾਸ ਐਕਟਿੰਗ ਵਾਸ ਫਨੀ ਟੂ ਗਿੱਪੀ ਕੀ ਗੱਲ ਕਰਦਾ ਹੈ ਗੁਰਪ੍ਰੀਤ ਸ਼ੇਕ ਕੁਮਾਰ ਆਈ ਥਿੰਕ ਮੂਵੀ ਬਹੁਤ ਸੋਹਣੀ ਸੀ ਬੀਐਨ ਸ਼ਰਮਾ ਦੀ ਐਕਟਿੰਗ ਬਹੁਤ ਵਧੀਆ ਸੀ ਇਹਦੇ ਵਿੱਚ